देखो एक हर गल हर बंदे दी समझ च नहीं आ सकदी जिहड़े इहना अकामे मुत्तहिदा दे विच तकरीर कीती सी ना मैं उहदे ते अलहमदुलिल्लाह मुतमैना ठीक मुसलमानां वाली इस तकरीर कीती है और मुसलमानां दा पता ही नहीं सी 10 साल के 12 साल कीती है हुकूमत उहनां नूं कोई पता नहीं सी कि मुसलमान किथे ने असीं इस बाई दे तरफों या इस दे तरफों नहीं ये अपना साडा के जिते चाहेंगे असीं देवांगे और इंशाल्लाह अगे भी इमरान खान नूं असीं वोट देवांगे और जितावांगे इमरान खान मियां साहब नूं जानदे सां भुट्टो नूं जानदे सां और बेनजीर भुट्टो नूं जानदे आं बिलावल भुट्टू तां हुण कितें पता ही कोई नहीं किदू जनाब आ गए क्या नाम है आपका जी अरशद अली हमारा नाम ਕਿੱਥੋਂ ਆਏ ਜੇ ਮੈਂ ਅਫਸਰਬਾਦ ਜ਼ਿਲ੍ਹਾ ਹੀ ਅਤੇ ਦੂਸਰਾ ਜਲਾਲਪੁਰ ਪੱਟੀਆਂ ਦਾ ਅਤੇ ਕੀ ਸੋਚ ਕੇ ਆਏ ਹੋ ਜਲਸੇ ਦੇ ਵਿੱਚ ਜਲਸੇ ਦੇ ਮਾਸ਼ਾਅੱਲਾ ਅੱਛਾ ਲੀਡਰ ਹੈ ਦੇਖੋ ਇਹ ਹਰ ਗੱਲ ਹਰ ਬੰਦੇ ਦੀ ਸਮਝ 'ਚ ਨਹੀਂ ਆ ਸਕਦੀ ਬਿਲਕੁਲ ਜਿਹੜੇ ਇਹਨਾਂ ਅਕਾਮੇ ਮੁਤਹਿਦਾ ਦੇ ਵਿੱਚ ਤਕਰੀਰ ਕੀਤੀ ਸੀ ਨਾ ਮੈਂ ਉਹਦੇ 'ਤੇ ਅਲਹਮਦੁਲਿਲਾ ਮੁਤਮੈਨਾ ਠੀਕ ਮੁਸਲਮਾਨਾਂ ਵਾਲੀ ਇਸ ਤਕਰੀਰ ਕੀਤੀ ਹੈ ਔਰ ਮੁਸਲਮਾਨਾਂ ਦਾ ਪਤਾ ਹੀ ਨਹੀਂ ਸੀ ਬਿਲਕੁਲ ਇਸ ਨੇ ਉੱਥੇ ਜਾ ਕੇ ਦੱਸਿਆ ਸਾਡੇ ਦੂਸਰੇ 10 ਸਾਲ ਕੇ 12 ਸਾਲ ਕੀਤੀ ਹੈ ਹਕੂਮਤ ਉਹਨਾਂ ਨੂੰ ਕੋਈ ਪਤਾ ਨਹੀਂ ਸੀ ਕਿ ਮੁਸਲਮਾਨ ਕਿੱਥੇ ਨੇ ਜਿਹੜੀ ਉਹ ਤਕਰੀਰ ਹੈ ਉਹਦੇ 'ਤੇ ਮੈਂ ਇਨਸ਼ਾਅੱਲਾ ਦੇ ਖੁਦ ਮੁਤਮੈਨ ਪਹਿਲੇ ਕਿਹਨੂੰ ਵੋਟ ਕਰਦੇ ਸੀ ਖਾਨ ਤੋਂ ਪਹਿਲੇ ਨਵਾਜ਼ ਸ਼ਰੀਫ ਸਾਹਿਬ ਤੋਂ ਉਹਨੂੰ ਛੱਡ ਕੇ ਕਿਉਂ ਖਾਨ ਡਿਸਾਈਡ ਤੇ ਲਈ ਬਸ ਜੇ ਉਹਨਾਂ ਦਾ ਕੋਈ ਕਿਰਦਾਰ ਐਸਾ ਨਜ਼ਰ ਆਉਂਦਾ ਕੋਈ ਮੁਸਲਮਾਨਾ ਤਰੀਕਾ ਹੁੰਦਾ ਤੇ ਫਿਰ ਤਾਂ ਇਨਸ਼ਾਅੱਲਾ ਉਹਦਾ ਉਹਨਾਂ ਦਾ ਹੀ ਸਾਥ ਦੇਈਦਾ ਦੇਖੋ ਇਹਨਾਂ ਦੀ ਜਿਹੜੀ ਤਕਰੀਰ ਹੈ ਨਾ ਉਹ ਮੇਰੇ ਦਿਲ ਨੂੰ ਫੜ ਗਈ ਉਹ ਤਕਰੀਰ ਤੋਂ ਬਾਅਦ ਤੁਸੀਂ ਸਮਝਿਆ ਕਿ ਖਾਨ ਸਾਹਿਬ ਬਿਹਤਰ ਨੇ ਇੱਧਰ ਆਉਣਾ ਚਾਹੀਦਾ ਹੈ ਬਾਕੀ ਮੁਲਕ ਨੂੰ ਲੁੱਟ ਕੇ ਖਾ ਰਹੇ ਸੀ ਹਾਂ ਜੀ ਬਿਲਕੁਲ ਅੱਛਾ ਨੂ ਲਿਖੇ ਸਪੋਰਟਰ ਹੈ ਕਿਸਕੇ ਸਪੋਰਟਰ ਹੈ ਇਮਰਾਨ ਖਾਨ ਸਾਹਿਬ ਕੇ ਸਪੋਰਟਰ ਹੈ ਅਗਰ ਹਕੂਮਤ ਗਿਰਾਨੇ ਮੇ ਕਾਮਯਾਬ ਹੋ ਜਾਤੀ ਹੈ ਇਹ 11 ਜਮਾਤੇ ਐਸਾ ਨਹੀਂ ਹੋਗਾ ਸੜਕੋਂ ਪਰ ਆਏਂਗੇ ਆਪ ਜੀ कभी हो ही नहीं सकता वो ये जो इमरान खान को गिरा सकता है अगर खुदा ना खासा हो जाता है तो फिर क्या एहतजाज करेंगे सड़कों पर आएंगे असी इस बाई दे तरफों या इस दे तरफों नहीं ये अपना साडा के जिते चाहेंगे असी देवांगे और इंशाल्लाह अगे भी इमरान खान नूं असी वोट देवांगे और जितावांगे इमरान खान अवल भुट्टो सरदारी साहब मार्च लैके निकले हो जनाब जानदे जानदे नहीं ਅਸੀਂ ਮੀਆਂ ਸਾਹਿਬ ਨੂੰ ਜਾਣਦੇ ਸਾਂ ਭੁੱਟੋ ਨੂੰ ਜਾਣਦੇ ਸਾਂ ਔਰ ਬੇਨਜ਼ੀਰ ਭੁੱਟੋ ਨੂੰ ਜਾਣਦੇ ਹਾਂ ਬਿਲਾਵਲ ਭੁੱਟੂ ਤਾਂ ਹੁਣ ਕਿਤੇ ਪਤਾ ਹੀ ਕੋਈ ਨਹੀਂ ਕਿਦੂ ਜਨਾਬ ਆ